Like the video, subscribe to the channel and press the bell icon for latest video updates. जी शर्मा साहब ये किहड़ा प्लांट आ? ਇਹ ਗਲੋ ਦੀ ਵੇਲ ਹੈ ਹਾਂਜੀ। ਜੀ ਔਰ ਗਲੋ ਸਾਡੇ ਸਰੀਰ ਲਈ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਨ ਲਈ ਬਹੁਤ ਹੀ ਇੰਪੋਰਟੈਂਟ ਹੈ। ਬਰਸਾਤ ਦੇ ਦਿਨਾਂ 'ਚ ਬਰਸਾਤੀ ਬੁਖਾਰਾਂ ਨੂੰ ਲਾਉਣ ਲਈ ਚਿਕਨਗੁਨੀਆ ਤੇ ਬਾਕੀ ਹਰ ਕਿਸਮ ਦੀ ਬੁਖਾਰਾਂ ਨੂੰ ਦੂਰ ਕਰਨ ਲਈ ਗਲੋ ਦਾ ਇਸਤੇਮਾਲ ਕੀਤਾ ਜਾਂਦਾ ਹੈ। ਹਾਂਜੀ ਹਾਂਜੀ ਸ਼ਰਮਾ ਸਾਹਿਬ ਇਹ ਕਿਹੜਾ ਬੂਟਾ ਹੈਗਾ? ਤੁਸੀਂ ਦੱਸਿਆ ਇਹ ਸਰਤਾਜ ਹੈਗਾ ਸਾਰੀ ਜੜੀ ਬੂਟੀਆਂ ਦਾ। ਵੀਰ ਜੀ ਇਹ ਬੂਟਾ ਆਯੁਰਵੇਦ ਦੇ ਇਤਿਹਾਸ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਇੰਪੋਰਟੈਂਟ ਬੂਟਾ ਹੈ, ਨੰਬਰ 1 ਤੇ ਹੈ। ਹਾਂਜੀ ਇਹਨੂੰ ਅਸੀਂ ਲੋਕਲ ਭਾਸ਼ਾ ਦੇ ਵਿੱਚ ਬਣਾ ਕਹਿੰਦੇ ਹਾਂ। ਹਾਂਜੀ ਤੇ ਇਹਦਾ ਪੂਰਾ ਨਾਂ ਜਿਹੜਾ ਹੈ ਨਿਰਗੁੰਡੀ। ਨਿਰਗੁੰਡੀ। ਇਹਦੇ ਵਿੱਚ 100 ਬਿਮਾਰੀਆਂ ਦਾ ਇਲਾਜ ਨਿਰਗੁੰਡੀ ਦੇ ਵਿੱਚ। ਅੱਛਾ ਅੱਛਾ। ਸਾਡੇ ਸਿਆਣੇ ਪਹਿਲੇ ਘਰ ਦੇ ਵਿੱਚ ਤਕਰੀਬਨ ਹਰ ਕੰਮ ਜਿਹੜਾ ਵੀ ਸ਼ੁਭ ਕੰਮ ਕੀਤਾ ਜਾਂਦਾ ਸੀ ਜਾਂ ਪ੍ਰੋਬਲਮ ਵਾਲਾ ਕੰਮ ਹੁੰਦਾ ਸੀ ਜਾਂ ਜਿਸ ਕਿਸਮ ਦਾ ਵੀ ਹੈ, ਇਹਦੀ ਵਰਤੋਂ ਸਾਰਿਆਂ ਤੋਂ ਜ਼ਿਆਦਾ ਕੀਤੀ ਜਾਂਦੀ ਸੀ। ਇਹਦੇ ਬਾਰੇ ਵਿੱਚ ਹੀ ਕਹਾਵਤ ਬਣੀ ਦੀ ਹੈ ਕਿ ਜੇ ਸਮਾਜ ਦੇ ਵਿੱਚ ਲਾਗੇ ਛਾਗੇ ਬਣਾ, ਇਹ ਨੰਬਰ 1 ਪਲਾਂਟ ਹੈ, ਬਣਾ ਬਸੂਟੀ ਨੰਬਰ 2 ਤੇ ਹੈ ਤੇ ਬਰੇ ਨੰਬਰ 3 ਤੇ। ਜਿੱਥੇ ਇਹ ਤਿੰਨੋਂ ਚੀਜ਼ਾਂ ਹਾਜ਼ਰ ਹੋਣ ਉੱਥੇ ਸਿਆਣੇ ਕਹਿੰਦੇ ਸੀ ਉੱਥੇ ਬੰਦਾ ਮਰ ਨਹੀਂ ਸਕਦਾ ਜੇ ਉੱਥੇ ਵੈਦ ਹੋਵੇ। ਇਹਦੀ ਕਹਾਵਤ ਬਣੀ ਸੀ ਕਿ ਜਿੱਥੇ ਬਣਾ ਬਸੂਟੀ ਵਰੇ ਉੱਥੇ ਇਨਸਾਨ ਕਿਉਂ ਮਰੇ, ਕਿਉਂਕਿ 100 ਬਿਮਾਰੀ ਦਾ ਇਲਾਜ ਤਿੰਨਾਂ ਦੇ ਵਿੱਚ ਹੈਗਾ। ਤੇ ਇਹ ਬਹੁਤ ਹੀ ਜ਼ਰੂਰੀ ਪਲਾਂਟ ਹੈ। ਇਹ ਕਲਮ ਤੋਂ ਤਿਆਰ ਹੋ ਜਾਂਦਾ ਹੈ। ਅੱਛਾ, ਕਲਮ ਤੋਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਗਾਉਣਾ ਚਾਹੀਦਾ ਹੈ। ਅੱਛਾ, ਬਹੁਤ। ਦਰਸ਼ਕੋ ਇਸ ਵਕਤ ਅਸੀਂ ਸੂਰਿਆ ਇਨਕਲੇਵ ਵੈਲਫੇਅਰ ਸੁਸਾਇਟੀ ਦੇ ਹਰਬਲ ਪਾਰਕ ਵਿੱਚ ਖੜੇ ਹੈਗੇ। ਇੱਥੇ ਅਸੀਂ ਰੋਸ਼ਨ ਲਾਲ ਸ਼ਰਮਾ ਜੀ ਨਾਲ ਮੁਲਾਕਾਤ ਕਰਾਵਾਂਗੇ ਜਿਹੜੇ ਕਿ ਮੈਡੀਸਨਲ ਪਲਾਂਟਸ ਆ, ਉਹ ਡੇਲੀ ਯੂਜ਼ ਲਈ ਸਾਡੇ ਕਿਵੇਂ ਕੰਮ ਆਉਂਦੇ ਹੈਗੇ ਉਹਦੇ ਬਾਰੇ ਗੱਲਬਾਤ ਕਰਾਂਗੇ। ਸ਼ਰਮਾ ਸਾਹਿਬ ਬਹੁਤ ਸੋਹਣਾ ਤੁਸੀਂ ਪਾਰਕ ਬਣਾਇਆ ਹੈਗਾ। ਆਓ ਪਾਰਕ ਦੀ ਸੈਰ ਕਰਦੇ ਹਾਂ ਅਤੇ ਨਾਲ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਵੀ ਕੀ ਕੀ ਤੁਹਾਡੇ ਖਜ਼ਾਨੇ ਵਿੱਚ ਹੈਗਾ ਆ। ਹਾਂਜੀ। ਇਹ ਪਹਿਲੇ ਨੰਬਰ 'ਤੇ ਵੀਰ ਜੀ ਮੈਂ ਪੇੜਾਂ ਦਾ ਬਾਦਸ਼ਾਹ ਪਿੱਪਲ ਦੇਵ, ਜਿਹਦੇ ਵਿੱਚ ਸਾਰੇ ਹੀ ਦੇਵਤੇ ਨਿਵਾਸ ਕਰਦੇ ਹੈ ਹਿੰਦੂ ਧਰਮ ਦੇ ਅਨੁਸਾਰ। ਹਾਂਜੀ, ਮੈਂ ਤੁਹਾਨੂੰ ਇਹਦੇ ਨਾਲ ਮਿਲਾਨਾ ਹਾਂ। ਹਾਂਜੀ ਹਾਂਜੀ, ਕੀ ਬਾਤ। ਛੋਟੀ ਇੰਟਰੀ ਦੇ ਲਾਗੇ ਇਹ ਪਹਿਲਾ ਪਲਾਂਟ ਹੈ। ਬਹੁਤ ਅੱਛਾ, ਬਹੁਤ। ਪਿੱਪਲ ਮੇਰੇ ਖਿਆਲ 24 ਘੰਟੇ ਆਕਸੀਜਨ ਵੀ ਦਿੰਦਾ ਹੈਗਾ ਨਾ। 24 ਘੰਟੇ ਆਕਸੀਜਨ ਦਿੰਦਾ। ਔਰ ਇਹਦੀ ਪੂਜਾ ਇਸੇ ਕਰਕੇ ਸਟਾਰਟ ਹੋਈ ਸੀ ਕਿ ਇਹਨੂੰ ਕੋਈ ਕੱਟੇ ਨਾ। ਸਮਾਜ ਦੇ ਲਈ ਉਹ ਚੀਜ਼ ਇਹ ਦਿੰਦਾ ਜਿਹੜੀ ਅਸੀਂ ਸਿਲੰਡਰਾਂ 'ਚ ਭਰ ਕੇ ਲਿਆਈਏ ਤੇ ਹੁਣ 18,000 ਉਹ ਜਿਹੜੇ ਆਕਸੀਜਨ ਵਾਲੇ ਸਿਲੰਡਰ ਦਾ ਇਲਾਜ ਹੁੰਦਾ ਕਰੋਨਾ ਦਾ। ਹਾਂਜੀ, ਇਹਨਾਂ ਨੂੰ ਜਿਹੜਾ ਨੈਚੁਰਲ ਆਕਸੀਜਨ ਉਹਦੀ ਅਸੀਂ ਪਰਵਾਹ ਨਹੀਂ ਕਰਦੇ ਹੈਗੇ। ਅਸੀਂ ਬੜੇ ਲੱਕੀ ਹਾਂ, ਸਾਨੂੰ ਇਹ ਸਾਡੇ ਘਰਾਂ ਦੇ ਲਾਗੇ ਪਾਰਕ ਮਿਲ ਗਿਆ ਜਿੱਥੇ ਅਸੀਂ ਪੌਦੇ ਨੂੰ ਪਲਾਂਟ ਕਰ ਸਕੇ ਹਾਂ। ਹਾਂਜੀ ਹਾਂਜੀ ਹਾਂਜੀ, ਇਹ ਪਿੱਪਲ ਦਾ ਪਲਾਂਟ ਹੈ। ਬਹੁਤ ਅੱਛੀ ਗੱਲ। ਇਸੇ ਤਰ੍ਹਾਂ ਮੈਂ ਅੰਦਰ ਚੱਲ ਕੇ ਤੁਹਾਨੂੰ ਅੱਗੇ ਦਿਖਾਵਾਂ। ਹਾਂਜੀ, ਇਹ ਦੂਸਰਾ ਪੌਦਾ ਹੈਗਾ ਦਰਸ਼ਕੋ ਜਾਮਣ ਦਾ। ਅੱਜ ਕੱਲ੍ਹ ਤੁਸੀਂ ਦੇਖੋ ਡਾਇਬਟੀਜ਼ ਲਈ ਬਹੁਤ ਜਾਮਣ ਕੰਮ ਆਉਂਦੀ ਹੈਗੀ। ਹਾਂਜੀ ਸ਼ਰਮਾ ਸਾਹਿਬ। ਜਾਮਣ ਦਾ ਪਲਾਂਟ ਹੈ ਸਰ ਜੀ, ਇਹਨੂੰ ਲਗਾਏ ਨੂੰ 10 ਸਾਲ ਹੋ ਗਏ। ਅੱਛਾ, ਆਹ ਦੇਖੋ ਇੰਨਾ ਕੁ ਮੋਟਾ ਹੈਗਾ ਇਹ। 10 ਸਾਲ ਇਹਨੂੰ ਲਗਾਏ ਨੂੰ ਹੋ ਗਏ। ਜਾਮਣਾ ਅੱਜ ਕੱਲ੍ਹ ਮਾਰਕੀਟ 'ਚ 100-150 ਰੁਪਏ ਕਿਲੋ ਮਿਲਦੀਆਂ ਹੈਗੀਆਂ। ਤੇ ਫੂਡ ਬਹੁਤ ਹੀ ਅੱਛਾ ਜਾਮਣ ਦਾ ਪਲਾਂਟ ਹੈ ਸਰ। ਹਾਂਜੀ, ਇਹਦੇ ਨਾਲ ਹੀ ਇਹ ਪਲਾਂਟ ਸਾਡਾ ਜਿਹੜਾ ਅਮਰੂਦ ਦਾ ਪਲਾਂਟ ਹੈ। ਅੱਛਾ, ਅਮਰੂਦ ਦਾ ਪਲਾਂਟ ਜਿਹਦਾ ਕਿ ਹੈਲਥ ਲਈ ਅਮਰੂਦ ਵੀ ਬਹੁਤ ਅੱਛਾ ਹੈ। ਇਹਦੇ 'ਚੋਂ ਆਇਰਨ ਹੈ। ਹਾਂਜੀ, ਇਹਨੂੰ ਫਲ ਲੱਗੇ ਦੇ ਆ ਸਰ ਜੀ। ਹਾਂਜੀ ਹਾਂਜੀ ਹਾਂ, ਆਪ ਦੇਖ ਸਕਦੇ ਹੋ ਸਰ। ਬਿਲਕੁਲ, ਆਹ ਦੇਖੋ ਅਮਰੂਦ ਲੱਗੇ ਹੋਏ ਹੈਗੇ। ਹਾਂਜੀ ਸ਼ਰਮਾ ਸਾਹਿਬ, ਆਹ ਤੁਸੀਂ ਦੱਸ ਰਹੇ ਬੇਹੜੇ ਦਾ ਪਲਾਂਟ ਆ। ਇਹ ਬੇੜੇ ਦਾ ਪਲਾਂਟ ਹੈ ਜਿਹੜੇ ਕਿ ਤ੍ਰਿਫਲੇ ਦਾ ਇੱਕ ਫਲ ਬੇੜਾ ਹੈ। ਹਾਂਜੀ, ਬਹੁਤ ਹੀ ਇੰਪੋਰਟੈਂਟ ਹੈ। ਹਰੜ, ਬੇੜਾ, ਆਂਵਲਾ ਤਿੰਨੋਂ ਹੀ ਫਲਾਂ ਦੀ ਮਾਤਰਾ ਦਿੱਤੀ ਦੀ ਮਾਤਰਾ 'ਚ ਮਿਲਾ ਕੇ ਇਹਦੇ ਪਾਊਡਰ ਤੋਂ ਅਸੀਂ ਪਾਊਡਰ ਤਿਆਰ ਕਰਕੇ ਤਾਂ ਇਹਦਾ ਤ੍ਰਿਫਲਾ ਬਣਦਾ ਹੈ ਜਿਹੜਾ ਕਿ ਹਰ ਪ੍ਰਾਣੀ ਨੂੰ 12 ਮਹੀਨੇ ਪੂਰੀ ਲਾਈਫ ਤੱਕ ਲਿਆ ਜਾ ਸਕਦਾ ਹੈ। ਹਾਂਜੀ ਹਾਂਜੀ, ਇਹ ਆਪਣੇ ਆਪ ਨੂੰ ਠੀਕ ਰੱਖਣ ਵਾਸਤੇ ਤ੍ਰਿਫਲਾ ਬਹੁਤ ਇੰਪੋਰਟੈਂਟ ਹੈ। ਉਹਦੇ ਵਿੱਚ ਬੇੜਿਆ ਇਹ ਪਲਾਂਟ ਬੇੜੇ ਦਾ ਹੈਗਾ। ਹਾਂਜੀ ਇਹਦੇ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਪਲਾਂਟ ਆ? ਇਹ ਗਲੋ ਦੀ ਵੇਲ ਹੈ। ਹਾਂਜੀ ਜੀ, ਔਰ ਗਲੋ ਸਾਡੇ ਸਰੀਰ ਲਈ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਨ ਲਈ ਬਹੁਤ ਹੀ ਇੰਪੋਰਟੈਂਟ ਹੈ। ਬਰਸਾਤ ਦੇ ਦਿਨਾਂ 'ਚ ਬਰਸਾਤੀ ਬੁਖਾਰਾਂ ਨੂੰ ਲਾਉਣ ਲਈ, ਚਿਕਨਗੁਨੀਆ ਤੇ ਬਾਕੀ ਹਰ ਕਿਸਮ ਦੀ ਬੁਖਾਰਾਂ ਨੂੰ ਦੂਰ ਕਰਨ ਲਈ ਗਲੋ ਦਾ ਇਸਤੇਮਾਲ ਕੀਤਾ ਜਾਂਦਾ ਹੈ। ਹਾਂਜੀ, ਬਹੁਤ ਹੀ ਵਧੀਆ ਪਲਾਂਟ ਹੈ ਗਲੋ ਦਾ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਬੂਟਾ ਹੈਗਾ? ਵੀਰ ਜੀ, ਇਹ ਪਲਾਂਟ ਆਯੁਰਵੇਦ ਦਾ ਬਹੁਤ ਹੀ ਇੰਪੋਰਟੈਂਟ ਪਲਾਂਟ ਹੈ ਕਿਉਂਕਿ ਦਿਲ ਸਾਡੇ ਸਾਰਿਆਂ ਵਿੱਚ ਹੈ ਤੇ ਦਿਲ ਨੂੰ ਲੱਗਦੀਆਂ ਬਿਮਾਰੀਆਂ ਤੇ ਇਹ ਦਿਲ ਦੀਆਂ ਬਿਮਾਰੀਆਂ ਨੂੰ ਦਿਲ ਨੂੰ ਹੈਲਪ ਕਰਨ ਵਾਲਾ ਪਲਾਂਟ ਹੈ। ਇਹਦਾ ਛਿਲਕੇ ਦਾ ਪਾਊਡਰ ਬਣਾ ਕੇ ਜਿਹੜਾ ਦਰਸ਼ਕੋ ਜਿਹੜਾ ਅਰਜਨ ਜਿਹੜਾ ਹੈਗਾ ਇਹ ਛਿੱਲ ਇਹ ਪਾਊਡਰ ਕਰਕੇ ਤੁਸੀਂ ਬਾਜ਼ਾਰ 'ਚੋਂ ਲੈਣਾ ਹੋਵੇ
100 ਰੁਪਏ ਮਿਲਦਾ। ਇਹ ਜਿਹੜਾ ਹੈਗਾ ਇਹਦੇ ਛਿਲਕੇ ਦਾ ਬਣਿਆ ਹੁੰਦਾ ਹੈਗਾ। ਇਹ ਹਾਰਟ ਵਾਸਤੇ ਬਹੁਤ ਵਧੀਆ ਇਹ ਟੌਨਿਕ ਹੈਗਾ। ਔਰ ਇਸ ਪਲਾਂਟ ਦੀ ਪਹਿਚਾਣ ਇਹ ਹੈ ਕਿ ਇਸ ਹਾਈਟ ਤੇ ਆ ਕੇ ਤੁਹਾਨੂੰ ਇਹ ਛਿਲਿਆ ਮਿਲਣਾ। ਇਹ ਤਕਰੀਬਨ ਇਹਦੇ ਲੋਕੀ ਛਿਲਕਾ ਲਾ ਲੈਂਦੇ ਆ। ਉਹ ਜਿਸ ਪੇੜ ਦਾ ਪੇਟ ਛਿਲਿਆ ਹੋਵੇ ਹਾਂ ਤੁਸੀਂ ਸਮਝ ਜਾਓ ਕਿ ਇਹ ਅਰਜ ਨਹੀਂ ਹੋ ਸਕਦਾ। ਬਹੁਤ ਅੱਛੀ ਗੱਲ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਬੂਟਾ ਹੈਗਾ? ਇਹ ਬੂਟਾ ਵੀਰ ਜੀ ਵੇਲ ਦਾ ਬੂਟਾ ਹੈ। ਬੇਲ ਦਾ, ਜਿਹਨੂੰ ਆਪਾਂ ਬਿੱਲ ਕਹਿੰਦੇ ਆ। ਇਹਦੇ ਬਿੱਲ। ਪੱਤਰ ਜਿਹੜੇ ਆ ਸ਼ਿਵ ਜੀ ਦੇ ਚੜਾਏ ਜਾਂਦੇ ਆ, ਹਾਂਜੀ ਹਾਂਜੀ। ਬੇਲ ਪੱਤਰ। ਔਰ ਇਹ ਪੇਟ ਦੇ ਰੋਗਾਂ ਲਈ ਇਹਦਾ ਸ਼ਰਬਤ ਬਣਾ ਕੇ ਯੂਜ਼ ਕੀਤਾ ਜਾਂਦਾ। ਔਰ ਬਹੁਤ ਹੀ ਜ਼ਿਆਦਾ ਇਹ ਵਧੀਆ ਚੀਜ਼ ਹੈ ਕਿ ਪੇਟ ਦੇ ਰੋਗਾਂ ਨੂੰ ਖਤਮ ਕਰਨ ਵਾਸਤੇ। ਹਾਂਜੀ, ਇਹ ਕਿੰਨੀ ਕੀ ਦੀ ਉਮਰ ਆ ਪਲਾਂਟ? ਕਿੰਨੀ ਕੁ ਇਹ ਦੇਰ ਲੈ? ਪਲਾਂਟ ਕੋਈ 6 ਸਾਲ ਦਾ ਹੋ 6 ਗਿਆ। ਸਾਲ ਦਾ। ਹਾਂ, ਪੰਜਾਬ ਵਿੱਚ ਮੈਂ ਇਹ ਬੇਲ ਦੇ ਬੂਟੇ ਘੱਟ ਘੱਟ ਹੈਗੇ ਆ, ਆ। ਪਹਿਲੀ ਵਾਰੀ ਮੈਂ ਅਸੀਂ ਦੇਖਿਆ। ਜ਼ਿਆਦਾ ਤੋਂ ਜ਼ਿਆਦਾ ਬੇਲ ਦੇ ਬੂਟੇ ਲਗਵਾ ਰਹੇ। ਬਹੁਤ ਅੱਛੀ ਗੱਲ। ਹਾਂਜੀ ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਬੂਟਾ ਹੈ? ਵੀਰ ਜੀ ਇਹ ਬੂਟਾ ਢੇਊ ਦਾ ਬੂਟਾ ਹੈ। ਢੇਊ ਦਾ। ਢੇਊ ਦਾ ਫਲ ਜਿਹੜਾ ਹੈ ਸਿਆਣੇ ਇਹਦੇ ਅਚਾਰ ਪਾਉਂਦੇ ਸੀ, ਅੱਜ ਵੀ ਪਾਇਆ ਜਾਂਦਾ ਹੈ। ਹਾਂਜੀ ਬਹੁਤ ਵੱਡਾ ਪਲਾਂਟ ਹੋ ਜਾਂਦਾ ਸਮਾਜ ਦਾ, ਦੇਖੋ। ਬਹੁਤ ਹੀ ਲਾਭਦਾਇਕ ਪਲਾਂਟ ਹੈ। ਹਾਂ। ਇਹ ਪਲਾਂਟ ਇਸ ਵੇਲੇ 8 ਸਾਲ ਦਾ ਪਲਾਂਟ ਹੈ ਅੱਛਾ ਅੱਛਾ, ਤੇ ਅਗਲੇ ਸਾਲ ਤੱਕ ਇਹਨੇ ਫਰੂਟਿੰਗ ਦੇਣੀ ਸ਼ੁਰੂ ਕਰ ਦੇਣੀ। ਬਹੁਤ ਅੱਛੀ ਗੱਲ। ਹਾਂਜੀ ਸ਼ਰਮਾ ਸਾਹਿਬ, ਇਹ ਤਾਂ ਮਹਿੰਦੀ ਦਾ ਲੱਗਦਾ ਦਰਖਤ ਹੈ ਨਾ? ਇਹ ਮਹਿੰਦੀ ਦਾ ਪਲਾਂਟ ਹੈ ਜੀ। ਹਾਂਜੀ ਬਹੁਤ ਹੀ ਅੱਛਾ ਹੈ ਮਹਿੰਦੀ ਦਾ ਪਲਾਂਟ ਜਿਹੜਾ ਹੈ। ਇਹਨੂੰ ਰਗੜ ਕੇ ਮਹਿੰਦੀ ਜਿਹੜੀ ਕੁਛ ਤੇ ਲੇਡੀਜ਼ ਜਿਹੜੀਆਂ ਵਾਲ ਲਾਲ ਕਰਨ ਵਾਸਤੇ ਲਗਾਉਂਦੀਆਂ, ਹਾਂਜੀ। ਪਰ ਇਹਨੂੰ ਤਲੀਆਂ ਤੇ, ਪੈਰਾਂ ਦੀ ਤਲੀਆਂ ਤੇ ਹੱਥਾਂ ਦੀਆਂ ਤਲੀਆਂ ਤੇ ਵੀ ਬਜ਼ੁਰਗ ਲਗਾਉਂਦੇ ਸੀ। ਇਹ ਗਰਮੀ ਨੂੰ, ਸਰੀਰ ਦੀ ਗਰਮੀ ਨੂੰ ਵੀ ਸ਼ਾਂਤ ਕਰਦੀ ਹੈ। ਇਹ ਤਾਂ ਮਹਿੰਦੀ ਦੇ ਪੱਤਿਆਂ ਨੂੰ ਹੈ? ਜੀ ਜੀ। ਉਹ ਮਹਿੰਦੀ ਆਪਣੇ ਆਪ ਦੇ ਵਿੱਚ ਬਹੁਤ ਹੀ ਵਧੀਆ ਉੱਤਮ ਪਲਾਂਟ ਹੈ। ਹਾਂਜੀ ਇਹਦੇ ਨਾਲ ਹੀ ਸਾਡੇ ਕੋਲ ਇਹ ਪਲਾਂਟ ਹੈ। ਇਹਨੂੰ ਕਾਲੀ ਮਾਤਾ ਦੇ ਉੱਤੇ ਇਸ ਫੁੱਲ ਨੂੰ ਸਪੈਸ਼ਲੀ ਚੜਾਇਆ ਜਾਂਦਾ ਹੈ। ਹਾਂਜੀ। ਇਹ ਪਲਾਂਟ ਜਿਹੜਾ ਹੈ ਇਹਦਾ ਨਾਂ ਗੁੜਹਲ ਹੈ। ਗੁੜਹਲ। ਇਹਦੀਆਂ ਕਲੀਆਂ, ਇਹਨਾਂ ਦਾ ਇਸਤੇਮਾਲ ਆਪਣਾ ਪੱਥਰੀ ਰੋਗਾਂ ਦੇ ਵਿੱਚ ਵੀ ਕੀਤਾ ਜਾਂਦਾ ਹੈ ਤੇ ਅੱਛਾ। ਪੇਟ ਦੀਆਂ ਬਿਮਾਰੀਆਂ ਲਈ ਵੀ। ਨੱਕ ਤੋਂ ਨਕਸੀਰ ਫੁੱਟਦੀ ਹੋਵੇ, ਹਾਂਜੀ। ਇਹਨਾਂ ਫੁੱਲਾਂ ਦਾ ਕੋਟ ਕੇ ਚਟਨੀ ਬਣਾ ਕੇ ਇਹਨੂੰ ਸ਼ਰਬਤ ਦੇ ਤੌਰ ਤੇ ਇਸਤੇਮਾਲ ਕਰੀਏ ਤੇ ਉਹ ਵੀ ਠੀਕ ਹੋ ਜਾਂਦੀ ਹੈ। ਬਹੁਤ ਵਧੀਆ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਬੂਟਾ ਹੈਗਾ? ਤੁਸੀਂ ਦੱਸਿਆ ਇਹ ਸਰਤਾਜ ਹੈਗਾ ਸਾਰੀ ਜੜੀ ਬੂਟੀਆਂ ਦਾ। ਵੀਰ ਜੀ ਇਹ ਬੂਟਾ ਆਯੁਰਵੇਦ ਦੇ ਇਤਿਹਾਸ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਇੰਪੋਰਟੈਂਟ ਬੂਟਾ ਹੈ, ਨੰਬਰ 1 ਤੇ ਹੈ। ਹਾਂਜੀ। ਇਹਨੂੰ ਅਸੀਂ ਲੋਕਲ ਭਾਸ਼ਾ ਦੇ ਵਿੱਚ ਬਣਾ ਕਹਿੰਦੇ ਹਾਂ। ਹਾਂਜੀ। ਤੇ ਇਹਦਾ ਪੂਰਾ ਨਾਂ ਜਿਹੜਾ ਹੈ ਨਿਰਗੁੰਡੀ ਹੈ। ਨਿਰਗੁੰਡੀ। ਇਹਦੇ ਵਿੱਚ 100 ਬਿਮਾਰੀਆਂ ਦਾ ਇਲਾਜ ਨਿਰਗੁੰਡੀ ਦੇ ਵਿੱਚ। ਅੱਛਾ ਅੱਛਾ। ਸਾਡੇ ਸਿਆਣੇ ਪਹਿਲੇ ਘਰ ਦੇ ਵਿੱਚ ਤਕਰੀਬਨ ਹਰ ਕੰਮ ਜਿਹੜਾ ਵੀ ਸ਼ੁਭ ਕੰਮ ਕੀਤਾ ਜਾਂਦਾ ਸੀ, ਜਾਂ ਪ੍ਰੋਬਲਮ ਵਾਲਾ ਕੰਮ ਹੁੰਦਾ ਸੀ, ਜਾਂ ਜਿਸ ਕਿਸਮ ਦਾ ਵੀ ਹੈ, ਇਹਦੀ ਵਰਤੋਂ ਸਾਰਿਆਂ ਤੋਂ ਜ਼ਿਆਦਾ ਕੀਤੀ ਜਾਂਦੀ ਸੀ। ਇਹਦੇ ਬਾਰੇ ਵਿੱਚ ਹੀ ਕਹਾਵਤ ਬਣੀ ਦੀ ਹੈ ਕਿ ਜੇ ਸਮਾਜ ਦੇ ਵਿੱਚ ਲਾਗੇ ਛਾਗੇ ਬਣਾ, ਇਹ ਨੰਬਰ 1 ਪਲਾਂਟ ਹੈ, ਬਣਾ ਬਸੂਟੀ ਨੰਬਰ 2 ਤੇ ਹੈ ਤੇ ਬਰੇ ਨੰਬਰ 3 ਤੇ। ਜਿੱਥੇ ਇਹ ਤਿੰਨੋਂ ਚੀਜ਼ਾਂ ਹਾਜ਼ਰ ਹੋਣ, ਉੱਥੇ ਸਿਆਣੇ ਕਹਿੰਦੇ ਸੀ ਉੱਥੇ ਬੰਦਾ ਮਰ ਨਹੀਂ ਸਕਦਾ ਜੇ ਉੱਥੇ ਵੈਦ ਹੋਵੇ। ਵਾਹ ਵਾਹ। ਇਹਦੀ ਕਹਾਵਤ ਬਣੀ ਸੀ ਕਿ ਜਿੱਥੇ ਬਣਾ ਬਸੂਟੀ ਵਰੇ, ਉੱਥੇ ਇਨਸਾਨ ਕਿਉਂ ਮਰੇ। ਵਾਹ ਵਾਹ ਵਾਹ। ਕਿਉਂਕਿ 100 ਬਿਮਾਰੀ ਦਾ ਇਲਾਜ ਤਿੰਨਾਂ ਦੇ ਵਿੱਚ ਹੈਗਾ ਤੇ ਇਹ ਬਹੁਤ ਹੀ ਜ਼ਰੂਰੀ ਪਲਾਂਟ ਹੈ। ਇਹ ਕਲਮ ਤੋਂ ਤਿਆਰ ਹੋ ਜਾਂਦਾ ਹੈ। ਅੱਛਾ, ਕਲਮ ਤੋਂ। ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਗਾਉਣਾ ਚਾਹੀਦਾ ਹੈ। ਅੱਛਾ, ਬਹੁਤ ਅੱਛਾ। ਇਹਦੇ ਨਾਲ ਹੀ ਆਹ ਦੂਜਾ ਪਲਾਂਟ ਕਿਹੜਾ ਹੈਗਾ? ਇਹ ਪਲਾਂਟ ਜੀ ਅਸ਼ਵਗੰਧਾ ਹੈ। ਅਸ਼ਵਗੰਧਾ। ਦਰਸ਼ਕੋ ਮੈਂ ਇਹ ਦੇਖ ਲਓ। ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਇਮਿਊਨ ਸਿਸਟਮ ਨੂੰ ਸਟਰੈਂਥਨ ਕਰਨ ਲਈ ਹਾਂਜੀ ਆਪਾਂ ਅਸ਼ਵਗੰਧਾ, ਸਫੇਦ ਮੂਸਲੀ ਤੇ ਸ਼ਤਾਵਰ ਦਾ ਪ੍ਰਯੋਗ ਕਰਦੇ ਹਾਂ। ਇਹਦੇ ਕੀ ਯੂਜ਼ ਕਰਦੇ ਆ? ਅਸ਼ਵਗੰਧਾ ਦੇ ਪੱਤੇ ਕਰਦੇ ਆ ਕਿ ਜਾਂ ਜੜ੍ਹਾਂ? ਵਿਸ਼ੇਸ਼ ਕਰਕੇ ਤੇ ਅਸ਼ਵਗੰਧਾ ਦੀ ਜੜ ਯੂਜ਼ ਕੀਤੀ ਜਾਂਦੀ ਹੈ, ਹਾਂਜੀ। ਪਰ ਇਹਦੇ ਪੱਤਿਆਂ ਦਾ ਵੀ ਇਸਤੇਮਾਲ ਹੁੰਦਾ ਹੈ। ਡਾਇਬਟਿਕ ਇਹਦੇ ਪੱਤਿਆਂ ਦਾ ਵੀ ਇਸਤੇਮਾਲ ਕਰਦੇ ਆ। ਹਾਂਜੀ ਹਾਂਜੀ। ਤੇ ਇਹ ਕਾਫੀ ਯੂਜ਼ਫੁਲ ਪਲਾਂਟ ਹੈ। ਬਹੁਤ ਅੱਛੀ ਗੱਲ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਪਲਾਂਟ ਹੈ ਜਿਹੜਾ ਤੁਹਾਡੇ ਹੱਥ ਵਿੱਚ ਹੈ ਇਸ ਵੇਲੇ? ਇਹ ਆਂਵਲੇ ਦਾ ਪਲਾਂਟ ਹੈ। ਹਾਂਜੀ। ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਤ੍ਰਿਫਲੇ ਦੇ ਵਿੱਚ 3 ਫਲ ਵਰਤੇ ਜਾਂਦੇ ਆ। ਹਾਂਜੀ। ਉਹਨਾਂ ਵਿੱਚੋਂ ਆਂਵਲਾ ਜਿਹੜਾ ਹੈ ਇਹ ਨੰਬਰ 2 ਦਾ ਫਲ ਹੈ। ਹਾਂਜੀ। ਔਰ ਇਹ ਵੱਡੇ ਸਾਈਜ਼ ਦਾ ਆਂਵਲਾ ਹੈਗਾ। ਇਹਨੂੰ ਆਂਵਲਾ ਖਾ ਕੇ ਤੇ ਬੀਜ ਤੋਂ ਤਿਆਰ ਕੀਤਾ ਸੀ ਮੈਂ ਇਸ ਪੌਦੇ ਨੂੰ 10 ਸਾਲ ਪਹਿਲਾਂ। ਅੱਛਾ, ਉਹ ਜਿਹੜਾ ਬੀਜ ਲਾਇਆ ਸੀ। ਜੀ ਜੀ ਜੀ। ਤੇ ਇਹ ਫਿਰ 10 ਸਾਲ ਬੀਜ ਤੇ ਨੂੰ ਦਰਸ਼ਕੋ ਇਹ ਦੇਖੋ ਐਡਾ ਵੱਡਾ ਹੋ ਗਿਆ ਹੈਗਾ। ਹਾਂਜੀ ਹਾਂਜੀ। ਇਹਦੇ ਨਾਲ ਹੀ ਮੇਰੇ ਕੋਲ ਅੱਗੇ ਨਿੰਮ ਦਾ ਪਲਾਂਟ ਹੈ ਔਰ ਇੱਕ ਦੇਸੀ ਆਂਵਲੇ ਦਾ ਪਲਾਂਟ ਹੈ ਇਹਦੇ ਨਾਲ ਹੀ। ਹਾਂਜੀ, ਆ ਜਾਓ ਆ ਜਾਓ, ਉੱਧਰ ਵੀ ਚੱਲਦੇ ਹਾਂ। ਇੱਥੇ ਆਹ ਹੱਬ ਜਿਹੜੀ ਬਣੀ ਪਈ ਹੈ, ਇਹਦੇ ਵਿੱਚ ਆਪ ਜੀ ਦੇਖ ਰਹੇ ਹੋ। ਹਾਂਜੀ। ਇਹ ਪੱਥਰ ਚੱਟ ਦੇ ਪੌਦੇ ਆ। ਉਹ ਹਾਂ, ਇਹ ਪੱਥਰ ਚੱਟ ਜਿਹਦੀ ਇੱਕ ਪ੍ਰਜਾਤੀ ਮੈਂ ਪਹਿਲਾਂ ਵੀ ਦਿਖਾਈ ਸੀ। ਹਾਂਜੀ। ਤੇ ਇਹ ਬਹੁਤ ਹੀ ਉੱਤਮ, ਔਰ ਇਹਦਾ ਇਹੋ ਗੁਣ ਹੈ ਕਿ ਇਹ
ਇਹ ਪੌਦਾ ਜਿਹੜਾ ਹੈ ਇਹ ਇਹਦੀਆਂ ਆ ਦਰਸ਼ਕੋ ਪੱਤਿਆਂ ਤੋਂ ਪੌਦਾ ਅਗਲਾ ਪੌਦਾ ਪੱਤੇ ਤੋਂ ਤਿਆਰ ਹੁੰਦਾ ਹੈ ਇਸ ਕੋਨੇ ਤੋਂ। ਹਾਂ ਇਹ ਬੀਜ ਤੋਂ ਨਾ ਇਹ ਵਿਸ਼ੇਸ਼ ਗੁਣ ਹੈ ਇਸ ਪੌਦੇ ਦਾ ਹਾਂਜੀ ਕਿ ਇਹ ਪੂਰਾ ਇਹ ਮੈਂ ਪੂਰੀ ਹਾਬੇ ਦੀ ਇਸੇ ਕਰਕੇ ਲਗਾਈ ਹੈ ਕਿ ਇਹਦੇ ਪੱਤਿਆਂ ਨੂੰ ਪੱਥਰੀ ਵਾਲੇ ਆ ਕੇ ਲੈ ਜਾਂਦੇ ਆ ਤੇ ਪੱਤਿਆਂ ਦਾ ਰਸ ਕੱਢ ਜਿਨ੍ਹਾਂ ਦੀ ਪੱਥਰੀ ਕਿਡਨੀ ਦੀ ਹੋਵੇ ਜਾਂ ਗਾਲ ਬਲੈਡਰ ਦੀ ਹੋਵੇ, ਕਿਡਨੀ ਦੀ ਪੱਥਰੀ ਲਈ ਕਿਡਨੀ ਲਈ ਪੱਥਰੀ ਇਹਨੂੰ ਦੀ। ਵਿਸ਼ੇਸ਼ ਕਰਕੇ ਵਰਤੇ ਜਾਂਦਾ। ਹਾਂਜੀ ਠੀਕ ਹੈ ਦਰਸ਼ਕੋ, ਆ ਬਹੁਤ ਵੱਡਾ ਬੂਟਾ ਦੇਖ ਰਹੇ ਹੋ, ਇਹ ਨਿੰਮ ਦਾ ਹੈਗਾ, ਇਹਦੀ ਬਹੁਤ ਜ਼ਿਆਦਾ ਮੈਡੀਸਨਲ ਵੈਲਿਊ ਹੈਗੀ ਆ। ਹਾਂਜੀ ਸ਼ਰਮਾ ਸਾਹਿਬ ਕੀ ਕਹਿਣਾ ਚਾਹੁੰਦੇ ਨਿੰਮ ਇਹ ਬਾਰੇ? ਨਿੰਮ ਦਾ ਪਲਾਂਟ ਸਰ 10 ਸਾਲ ਪੁਰਾਣਾ ਪਲਾਂਟ ਹੈ ਅੱਛਾ ਔਰ ਲੋਕੀ ਜਗ੍ਹਾ ਜਗ੍ਹਾ ਤੋਂ ਆ ਕੇ ਇਹਦੇ ਪੱਤੇ ਇਹਦੀਆਂ ਟਹਿਣੀਆਂ ਤੋੜ ਕੇ ਲਿਜਾਂਦੇ ਆ ਹਾਂਜੀ ਔਰ ਇਹਦੀ ਵਰਤੋਂ ਕਰਦੇ ਆ। ਇਹਨੂੰ ਘੋਟ ਕੇ ਇਹਦਾ ਰਸ ਜਿਹੜਾ ਯੂਜ਼ ਕਰਦੇ ਆ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਦੂਰ ਕਰਨ ਲਈ। ਹਾਂਜੀ ਨਿੰਮ ਤੇ ਆਪਣੇ ਆਪ ਦੇ ਵਿੱਚ ਵੈਦ ਹੈ ਹਾਂਜੀ ਹਾਂਜੀ ਕਿਉਂਕਿ ਨਿੰਮ ਇੱਕ ਹਕੀਮ ਹੈ ਹਾਂਜੀ ਤੇ ਇਹ ਹੈ ਕਿ ਵਰਤੋਂ ਦਾ ਢੰਗ ਹੋਣਾ ਚਾਹੀਦਾ, ਨਹੀਂ ਤਾਂ ਖਤਰੇ ਜਾਨ ਹੈ ਫਿਰ। ਸ਼ਰਮਾ ਸਾਹਿਬ ਇਹ ਕਿਹੜਾ ਪੌਦਾ ਹੈਗਾ? ਵੀਰ ਜੀ ਇਹ ਪੌਦਾ ਕਟਹਲ ਦਾ ਪੌਦਾ ਹੈ ਕਟਹਲ ਦਾ, ਜਿਹੜਾ ਕਿ ਇਸ ਇਲਾਕੇ 'ਚ ਪੰਜਾਬ 'ਚ ਬਹੁਤ ਘੱਟ ਪਾਇਆ ਜਾਂਦਾ ਹੈ। ਇਹਦੇ 2 ਪਲਾਂਟ ਮੇਰੇ ਸੱਜਣਾ ਨੇ ਮੇਰੀ ਸੁਸਾਇਟੀ ਵਾਲਿਆਂ ਨੇ ਲਿਆ ਕੇ ਇੱਥੇ ਲਗਾਏ ਹੈ। ਹਾਂਜੀ ਇਹ ਅਜੇ ਤੱਕ ਫਰੂਟਿੰਗ ਨਹੀਂ ਇਹਨੇ ਦੇਣੀ ਸ਼ੁਰੂ ਕੀਤੀ, ਪਰ ਆਉਣ ਵਾਲੇ ਸਾਲ ਵਿੱਚ ਮੈਨੂੰ ਲੱਗਦਾ ਇਹ ਫਰੂਟਿੰਗ ਕਰੇਗਾ। ਇਹ ਇੱਥੋਂ ਆਪਣੀ ਜਿਹੜੀ ਸੁਸਾਇਟੀ, ਜਦੋਂ ਮੈਂ ਪਿੱਛੇ ਤੁਹਾਡਾ ਪ੍ਰੋਗਰਾਮ ਕੀਤਾ ਸੀ ਉਦੋਂ ਤਾਂ ਥੋੜਾ ਗ੍ਰੀਨਰੀ ਘੱਟ ਦਿਸੀ ਸੀ, ਹੁਣ ਇਹ ਗ੍ਰੀਨਰੀ ਕਾਫੀ ਦਿਸ ਪਈ ਹੈਗੀ ਆ। ਕੀ ਕੀ ਤੁਹਾਡੀ ਸੁਸਾਇਟੀ ਨਾਲ ਕੀਤਾ ਹੈਗਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ। ਵੀਰ ਜੀ ਸਾਡੀ ਸੁਸਾਇਟੀ ਸੂਰਿਆ ਐਨਕਲੇਵ ਵੈਲਫੇਅਰ ਸੁਸਾਇਟੀ ਦੇ ਨਾਂ ਨਾਲ ਜਾਣੀ ਜਾਂਦੀ ਹੈ, ਹਾਂਜੀ ਜਿਹੜੀ ਕਿ ਇਸ ਇਲਾਕੇ 'ਚ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਹਾਂਜੀ ਇਸ ਮੇਰੀ ਕਲੋਨੀ ਦੇ ਵਿੱਚ 23 ਪਾਰਕ ਹੈਗੇ ਆ, ਜਿਨ੍ਹਾਂ ਵਿੱਚੋਂ 14 ਪਾਰਕ ਜਿਹੜੇ ਹੈ ਮੇਰੀ ਸੁਸਾਇਟੀ ਮੇਨਟੇਨ ਕਰ ਰਹੀ ਹੈ। ਅੱਛਾ ਅੱਛਾ 14 ਪਾਰਕ। ਜੀ ਜੀ ਔਰ ਇਸ ਪਾਰਕ ਨੂੰ ਮੇਨਟੇਨ ਕਰਨ ਵਾਸਤੇ ਇੰਨੀਆਂ ਜੜੀਆਂ ਬੂਟੀਆਂ ਇਕੱਠੀਆਂ ਕਰਨ ਵਾਸਤੇ ਮੇਰੇ ਸੁਸਾਇਟੀ ਦੇ ਸਰਵੀ ਸਦੱਸਿਆ ਜਿਹੜੇ ਆ ਬਹੁਤ ਜ਼ਿਆਦਾ ਉਤਸੁਕ ਰਹਿੰਦੇ ਆ। ਹਾਂਜੀ ਔਰ ਕੋਈ ਨਵਾਂ ਬੂਟਾ ਮਿਲੇ ਤਾਂ ਲਿਆ ਕੇ ਇੱਥੇ ਲਗਾਉਂਦੇ ਆ ਤੇ ਜਿਹਦੀ ਉਹਨਾਂ ਨੂੰ ਲੋੜ ਹੋਵੇ ਇੱਥੋਂ ਲੈ ਜਾਂਦੇ। ਬਹੁਤ ਅੱਛੀ ਗੱਲ, ਬਹੁਤ। ਸਾਡੀ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਓਮਦੱਤ ਸ਼ਰਮਾ ਜੀ ਹੈਗੇ ਆ, ਹਾਂਜੀ ਜਿਹੜੇ ਕਿ ਸਾਨੂੰ ਇਸ ਕੰਮ ਲਈ ਬਹੁਤ ਜ਼ਿਆਦਾ ਹਿੰਮਤ ਦਿੰਦੇ ਆ ਚਲੋ ਤੇ ਇਹਦੀ ਦੇਖ ਰੇਖ ਲਈ ਮਾਲੀ ਰੱਖੇ ਦੇ ਆ ਅੱਛਾ ਅੱਛਾ ਤੇ ਬੜੇ ਅੱਛੇ ਢੰਗ ਨਾਲ ਤੁਸੀਂ ਦੇਖ ਰਹੇ ਹੋ ਇਹਨੂੰ ਮੇਨਟੇਨ ਕੀਤਾ ਹੈ। ਹਾਂ ਮੇਨਟੇਨੈਂਸ ਵੀ ਸੋਹਣੀ ਆ। ਜੀ ਜੀ ਬਹੁਤ ਵਧੀਆ ਬਹੁਤ ਵਧੀਆ। ਦਰਸ਼ਕੋ ਇਹ ਜਿਹੜਾ ਪਲਾਂਟ ਬਹੁਤ ਵੱਡਾ ਦਿਖ ਰਿਹਾ, ਇਹ ਮੋਰਿੰਗਾ ਦਾ ਪਲਾਂਟ ਹੈਗਾ। ਇਹਦੀ ਜਿਹੜੀ ਚਾਹ ਆ ਬੜੀ ਮਹਿੰਗੀ ਮਿਲਦੇ ਆ, ਜਿਹੜੇ ਸੈਚੇ ਜਿਹੇ ਹੈਗੇ ਆ, ਬੜੀ ਇਹਦੀ ਫੂਡ ਵੈਲਿਊ ਹੈਗੀ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸ਼ਰਮਾ ਸਾਹਿਬ? ਇਹ ਮੋਰਿੰਗਾ ਦਾ ਪਲਾਂਟ ਹੈ। ਹਾਂਜੀ 10 ਸਾਲ ਪਹਿਲਾਂ ਇਹ ਲਗਾਇਆ ਸੀ। ਅੱਛਾ ਇਸ ਪੇੜ ਦੀ ਤੇ ਜੜ੍ਹਾਂ ਤੋਂ ਲੈ ਕੇ ਤੇ ਤਨਾ, ਇਹ ਵਾਰਕ, ਇਹਦਾ ਇਹ ਪੱਤੇ, ਫੁੱਲ ਤੇ ਫਲ ਹਾਂਜੀ ਸਾਰਿਆਂ ਦਾ ਹੀ ਇਸਤੇਮਾਲ ਕੀਤਾ ਜਾਂਦਾ। ਅੱਛਾ ਅੱਛਾ ਇਹ ਇਨਸਾਨੀ ਸਰੀਰ ਲਈ ਬਹੁਤ ਹੀ ਵਧੀਆ ਹੈ। ਇਹਦੇ ਵਿੱਚ ਜਿੰਨੇ ਵੀ ਤੱਤ ਸਾਡੇ ਸਰੀਰ ਨੂੰ ਚਾਹੀਦੇ ਹੈ ਉਹ ਬਾਕੀ ਹੋਰ ਸਾਰੀਆਂ ਚੀਜ਼ਾਂ ਨਾਲੋਂ, ਖੁਰਾਕਾਂ ਨਾਲੋਂ ਇਹਦੇ ਵਿੱਚ ਜ਼ਿਆਦਾ ਹੈਗੇ ਆ। ਈਵਨ ਇਹਦੇ ਵਿੱਚ ਪ੍ਰੋਟੀਨਸ ਜਿਹੜੀਆਂ ਦੁੱਧ ਨਾਲੋਂ, ਦੁੱਧ ਦੇ ਗਲਾਸ ਨਾਲੋਂ ਇਹਦਾ 1 ਗਲਾਸ ਕਾੜੇ ਦਾ ਉਹਦੇ ਵਿੱਚ 4 ਗੁਣਾ ਜ਼ਿਆਦਾ ਹੈ ਦੁੱਧ ਨਾਲੋਂ। ਹਾਂਜੀ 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 ਇਸੇ ਤਰ੍ਹਾਂ ਹੋਰ ਵੀ ਤੱਤ ਜਿਹੜੇ ਰਿਕੁਆਇਰਡ ਹੈਗੇ ਆ। WHO ਨੇ ਇਸ ਪਲਾਂਟ ਨੂੰ ਵਾਂਡਰ ਪਲਾਂਟ ਵੀ ਕਿਹਾ ਹੈ ਤੇ ਇਹਨੂੰ ਜਿਹੜਾ ਹੈ ਸੁਪਰ ਫੂਡ ਆਫ ਦਾ ਵਰਲਡ ਡਿਕਲੇਅਰ ਕੀਤਾ ਹੈ। ਅਸੀਂ ਆਪਣੇ ਪਾਰਕ ਦੇ ਵਿੱਚ ਕਾਫੀ ਪਲਾਂਟ ਇਹਦੇ ਲਗਾਏ ਹੈ। ਬਹੁਤ ਵਧੀਆ ਬਹੁਤ ਵਧੀਆ ਜੀ ਹਾਂਜੀ। ਬਹੁਤ ਘੱਟ। ਸ਼ਰਮਾ ਸਾਹਿਬ ਇਹ ਕਿਹੜਾ ਪਲਾਂਟ ਹੈਗਾ? ਵੀਰ ਜੀ ਇਸ ਪਲਾਂਟ ਦਾ ਨਾਮ ਹੈ ਧਾਤਕੀ ਪਲਾਂਟ, ਦਾਤਕੀ। ਹਾਂਜੀ ਜਿਹਨੂੰ ਅਸੀਂ ਲੋਕਲ ਭਾਸ਼ਾ ਵਿੱਚ ਧੌਂ ਵੀ ਕਹਿੰਦੇ ਹਾਂ। ਧੌਂ, ਹਾਂਜੀ। ਇਹਦੇ ਪੀਲੇ ਫੁੱਲ ਆਉਂਦੇ ਹੈ ਤੇ ਪੰਛੀ ਛੋਟੇ ਛੋਟੇ ਲੰਬੀ ਚੁੰਝ ਵਾਲੇ ਉਹਦੇ ਵਿੱਚੋਂ ਰਸ ਸ਼ਹਿਦ ਚੂਸਦੇ ਹੈ। ਅੱਛਾ ਅੱਛਾ ਇਹ ਮੈਂ ਹਿਮਾਚਲ ਪ੍ਰਦੇਸ਼ ਤੋਂ ਲਿਆ ਕੇ ਇਸ ਪਲਾਂਟ ਨੂੰ ਲਗਾਇਆ ਸੀ। ਬਹੁਤ ਵਧੀਆ, ਬਹੁਤ ਹੀ ਵਧੀਆ ਪਲਾਂਟ। ਹਾਂਜੀ ਹਾਂਜੀ ਹਾਂਜੀ। ਸ਼ਰਮਾ ਸਾਹਿਬ ਇਹ ਕਿਹੜਾ ਪਲਾਂਟ ਹੈ? ਸਰ ਜੀ ਇਹ ਪਲਾਂਟ ਲੌਂਗ ਦਾ ਪਲਾਂਟ ਹੈ। ਲੌਂਗ, ਵਾਹ ਵਾਹ ਵਾਹ। ਇਹਨੂੰ ਮਲਟੀ ਸਪਾਈਸ ਦੇ ਨਾਂ ਨਾਲ ਵੀ ਲੋਕੀ ਜਾਣਦੇ ਆ। ਹਾਂਜੀ ਇਹਨੂੰ ਲੌਂਗ ਲੱਗਦੇ ਆ। ਇਹ 8 ਸਾਲ ਦਾ ਪਲਾਂਟ ਹੋ ਗਿਆ ਜੀ, ਇੱਥੇ ਤੱਕ ਪਹੁੰਚਿਆ ਹੈ। ਅੱਛਾ। ਇਹਦੇ ਪੱਤਿਆਂ ਨੂੰ ਅਸੀਂ ਲੌਂਗ ਦੀ ਜਗ੍ਹਾ ਤੇ ਇਸਤੇਮਾਲ ਕਰਦੇ ਹਾਂ। ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਇਹਨੂੰ ਮਲਟੀ ਸਪਾਈਸ ਕਿਹਾ ਜਾਂਦਾ। ਐਕਚੁਅਲੀ ਤੇ ਹਾਸੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਪੱਤਾ ਸੁੰਘੋ ਤੇ ਦੱਸੋ ਕੋਈ ਖੁਸ਼ਬੂ ਕਾਹਦੀ ਆ ਰਹੀ ਹੈ। ਜੇ ਤੁਸੀਂ 100 ਬੰਦਿਆਂ ਨੂੰ 100 ਪੱਤਾ ਦਿਓਗੇ ਤੇ ਸਾਰੇ ਕਹਿਣਗੇ, ਅਲੱਗ-ਅਲੱਗ ਚੀਜ਼ਾਂ ਦੱਸਣਗੇ ਵੀ ਕਾਹਦੀ ਖੁਸ਼ਬੂ ਆ ਰਹੀ ਹੈ। ਬਹੁਤ ਹੀ ਵਧੀਆ। ਅੱਛਾ, ਬਹੁਤ ਵਧੀਆ ਪਲਾਂਟ ਹੈ। ਹਾਂਜੀ ਠੀਕ ਠੀਕ ਠੀਕ। ਹਾਂਜੀ ਹਾਂਜੀ। ਇਹ ਕੀ ਚੀਜ਼ ਦੇ ਮੋਰ ਪੰਖੀ ਲੱਗਦਾ ਇਹੋ ਸ਼ਰਮਾ ਸਾਹਿਬ ਮੈਨੂੰ? ਜੀ ਇਹ ਪਲਾਂਟ ਮੋਰ ਪੰਖੀ ਹੈ, ਜਿਹਨੂੰ ਪੀਕੌਕ ਟਰੀ ਵੀ ਕਹਿੰਦੇ ਆ। ਹਾਂਜੀ। ਤੇ ਇਹਦੇ ਪੱਤਿਆਂ ਨੂੰ ਕਾੜ ਕੇ ਬਰਸਾਤੀ ਬੁਖਾਰ ਉਤਾਰਨ ਦੇ ਵਿੱਚ ਵਰਤਿਆ ਜਾਂਦਾ ਹੈ। ਅੱਛਾ, ਇਹ ਮੈਂ ਪਹਿਲੀ ਵਾਰ। ਫਲ ਜਿਹੜੇ ਹੈ ਹਾਂ, ਇਹਨੂੰ ਡਾਇਬਟਿਕ ਕੰਟਰੋਲ ਲਈ ਇਹਨਾਂ ਫਲਾਂ ਨੂੰ ਚਬਾ ਕੇ ਖਾ ਲਿਆ ਜਾਂਦਾ। ਅੱਛਾ, ਉੱਦਾਂ ਹੀ ਖਾ ਲਓ? ਹਾਂ, ਇਹਨਾਂ ਦੇ 2 ਫਲ ਅਸੀਂ ਹਰ ਰੋਜ਼ ਖਾ ਸਕਦੇ ਹਾਂ। ਖੱਟੇ ਜਿਹੇ ਹੈਗੇ ਨਾ? ਮੀਡੀਅਮ ਜਿਹਾ ਟੇਸਟ ਹੈ। ਮੀਡੀਅਮ। ਬਹੁਤ ਅੱਛੀ ਮਤਲਬ ਇਹਦੀ
ਵੈਲਿਊ ਹੈ। ਡੈਕੋਰੇਟਿਵ ਪਲਾਂਟ ਵੀ ਹੈ, ਡੈਕੋਰੇਸ਼ਨ ਵੀ ਹੋ ਜਾਂਦੀ ਹੈ ਤੇ ਨਾਲ ਇਹਦੀ ਵਿਸ਼ੇਸ਼ ਵੈਲਿਊ ਹੈ ਬਰਸਾਤ 'ਚ ਹੋਣ ਵਾਲੇ ਬੁਖਾਰਾਂ ਨੂੰ ਲਾਣਾ। ਉਹ ਅੱਛਾ, ਇਹ ਮੋਰ ਪੰਖੀ ਜੀ ਜੀ, ਇਹਦੀ ਚਾਹ ਵਗੈਰਾ ਵੀ ਪੀ ਸਕਦੇ ਹਾਂਜੀ ਹੈਗੇ? ਹਾਂਜੀ, ਇਹਨੂੰ ਕਾੜ ਕੇ ਪੀਂਦੇ ਆ ਜਨਾਬ। ਬਹੁਤ ਅੱਛਾ। ਹਬੂ ਦਰਸ਼ਕੋ, ਇਹ ਭੂਮੀ ਆਮਲਾ ਹੈਗਾ, ਇਹ ਪੀਲੀਏ ਲਈ ਜਿਹੜਾ ਬਹੁਤ ਯੂਜ਼ਫੁਲ ਹੈ, ਲਿਵਰ ਲਈ। ਇਹ ਸ਼ਰਮਾ ਸਾਹਿਬ ਹੋਰ ਦੱਸਦੇ ਹੈਗੇ। ਹਾਂਜੀ ਸ਼ਰਮਾ ਸਾਹਿਬ। ਵੀਰ ਜੀ, ਇਹ ਪਲਾਂਟ ਭੂਮੀ ਆਮਲਾ ਹੈ, ਪੂਰਾ ਹੱਬ ਜਿਹੜਾ ਭੂਮੀ ਆਮਲੇ ਦਾ ਹੈ। ਇਹ ਜਿਹਨੂੰ ਬੰਦੇ ਨੂੰ ਪੀਲੀਆ ਹੋਇਆ ਹੋਵੇ, ਲੀਵਰ ਦੀ ਬਿਮਾਰੀ ਹੋਵੇ, ਉਹਨੂੰ ਇਹਦੀ ਈਵਨ ਸਬਜ਼ੀ ਬਣਾ ਕੇ ਵੀ ਖਿਲਾ ਸਕਦੇ ਹਾਂ, ਇਹਦਾ ਰਸ ਕੱਢ ਕੇ ਵੀ ਦੇ ਸਕਦੇ ਹਾਂ ਤੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈ। ਇਹਨੂੰ ਆਮਲਾ ਇਸ ਕਰਕੇ ਕਿਹਾ ਗਿਆ, ਇਹਦੀ ਆ ਦੇਖੋ ਪੱਤੇ ਦੀ ਬੈਕ ਸਾਈਡ ਦੇ ਉੱਤੇ ਛੋਟੇ ਛੋਟੇ ਦਾਣੇ ਹੁੰਦੇ ਆ। ਅੱਛਾ ਅੱਛਾ, ਉਹ ਹਾਂ, ਇਸ ਕਰਕੇ ਇਹਨੂੰ ਭੂਮੀ ਆਮਲਾ ਕਿਹਾ ਗਿਆ। ਇੱਕ ਮਿੰਟ ਹਾਂ। ਅੱਛਾ, ਆ ਦੇਖੋ ਦਰਸ਼ਕੋ, ਆ ਕੈਮਰੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ, ਛੋਟੇ ਛੋਟੇ ਦਾਣੇ। ਆ ਬੜੇ, ਹਾਂ, ਕੀ ਬਾਤ। ਬਹੁਤ ਵਧੀਆ। ਇਸੇ ਤਰ੍ਹਾਂ ਦਰਸ਼ਕੋ, ਇਹ ਸਨੇਕ ਪਲਾਂਟ ਆ, 24 ਘੰਟੇ ਆਕਸੀਜਨ ਦਿੰਦਾ, ਬਹੁਤ ਜ਼ਿਆਦਾ ਡਿਮਾਂਡ ਵਿੱਚ ਆ। ਹਾਂਜੀ ਸ਼ਰਮਾ ਸਾਹਿਬ, ਕੀ ਕਹਿਣਾ ਚਾਹੁੰਦੇ ਇਹਦੇ ਇਸ ਪਲਾਂਟ ਨੂੰ ਜ਼ਿਆਦਾ ਆਕਸੀਜਨ ਦੇਣ ਦੀ ਵਜ੍ਹਾ ਨਾਲ ਤੇ ਡੈਕੋਰੇਟਿਵ ਹੋਣ ਦੀ ਵਜ੍ਹਾ ਨਾਲ ਲੋਕੀ ਆਪਣੇ ਆਪਣੇ ਡਰਾਇੰਗ ਰੂਮ ਦੇ ਵਿੱਚ ਗਮਲਿਆਂ 'ਚ ਲਗਾਉਂਦੇ ਆ। ਔਰ ਇਹ ਮਦਰੀਲਾ ਟੰਗ ਪਲਾਂਟ ਵੀ ਕਿਹਾ ਗਿਆ ਇਹਨੂੰ। ਇਹ ਬਹੁਤ ਡਿਮਾਂਡ ਦੇ ਵਿੱਚ, ਲੋਕਾਂ 'ਚ ਕਰੇਜ਼ ਹੋ ਗਈ ਹੈ ਕਿ ਆਪਣੇ ਘਰ ਦੇ ਵਿੱਚ ਇਹ ਪਲਾਂਟ ਲਗਾਉਣ। ਬਹੁਤ ਅੱਛੀ ਗੱਲ। ਦਰਸ਼ਕੋ, ਇਹ ਹੈਗਾ ਮਰਿੰਗਾ ਟਰੀ। ਇਹਦਾ ਤੁਹਾਨੂੰ ਦੱਸਿਆ ਹੈਗਾ, ਬੜੇ ਇਹਦੇ ਵਿੱਚ ਯੂਜ਼ਫੁਲ ਐਲੀਮੈਂਟਸ ਹੁੰਦੇ ਹੈਗੇ। ਇਹਦੇ ਬਾਰੇ ਹੋਰ ਗੱਲਬਾਤ ਕਰਾਂਗੇ। ਸ਼੍ਰੀ ਰੋਸ਼ਨ ਲਾਲ ਸ਼ਰਮਾ ਜੀ, ਤੁਸੀਂ ਮਰਿੰਗਾ ਦੀ ਚਾਹ ਬਾਰੇ ਜਾਂ ਮਰਿੰਗਾ ਪਲਾਂਟ ਦੇ ਜਿਹੜੇ ਪੱਤੇ ਕਿਵੇਂ ਯੂਜ਼ ਹੁੰਦੇ, ਇਹ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜ਼ਰੂਰ। ਜੀ, ਅਸੀਂ ਰਾਹ ਹੈਂਡ ਜਿੱਥੇ ਸਾਡੇ ਕੋਲੇ ਬੂਟੇ ਅਵੇਲੇਬਲ ਹੈਗੇ ਆ, ਉੱਥੇ ਤੇ ਅਸੀਂ ਇਹਦੇ ਪੱਤੇ ਤੋੜ ਕੇ ਸਵੇਰੇ ਕਾੜ ਕੇ ਉਹਦੇ ਵਿੱਚ ਇਲਾਇਚੀ ਦੇ ਪੱਤੇ ਪਾ ਲਈਦੇ, ਥੋੜਾ ਲੌਂਗ ਦੇ ਪੱਤੇ ਪਾ ਲਈਦੇ। ਸਾਡੇ ਕੋਲੇ ਸਭ ਪਲਾਂਟ ਹੈਗੇ ਆ, ਉਹ ਪੀਂਦੇ ਆ। ਮੇਰੇ ਦੋਸਤ ਸਹਿਗਲ ਸਾਹਿਬ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਕਿ ਮੋਰਿੰਗਾ ਟੀ ਬਣਾਉਣ ਦਾ ਕੰਮ ਕਰੋ ਜੀ। ਚਲੋ, ਇਹਨਾਂ ਨੇ ਸਹਿਗਲ ਸਾਹਿਬ ਨਾਲ ਵੀ ਕਰਦੇ ਆ। ਬਣੀ ਮੋਰਿੰਗਾ ਟੀ, ਮੋਰਿੰਗਾ ਪਲੱਸ ਯੂਜ਼ ਕਰਕੇ ਦੇਖੀ ਹੈ ਸਰ। ਬਹੁਤ ਹੀ ਵਧੀਆ ਚੀਜ਼ ਇਹਨਾਂ ਨੇ ਪੇਸ਼ ਕੀਤੀ ਹੈ, ਜਿਹੜੀ ਕਿ ਇਮਿਊਨ ਸਿਸਟਮ ਨੂੰ। ਚਲੋ, ਹੁਣ ਤੁਹਾਨੂੰ ਜਵਾਨ ਬਣਾ ਦੇਣਾ ਸਹਿਗਲ ਸਾਹਿਬ ਨੇ। ਹਾਂਜੀ ਸਹਿਗਲ ਸਾਹਿਬ, ਇਹ ਤੁਸੀਂ ਮੋਰਿੰਗਾ ਟੀ ਬਣਾਉਣੇ ਦਾ ਕਿਵੇਂ ਆਈਡੀਆ ਤੁਹਾਡੇ ਮਨ ਵਿੱਚ ਆਇਆ ਸੀ? ਸਰ, ਮੈਂ ਕੋਈ 3 ਸਾਲ 4 ਸਾਲ ਪਹਿਲੇ ਦੀ ਗੱਲ ਹੈ। ਹਾਂਜੀ, ਸਵੇਰੇ ਸਵੇਰੇ ਮੈਂ ਘਰੋਂ ਖਾ ਕੇ ਗਿਆ ਗੋਭੀ ਦੇ ਪਰੌਂਠੇ। ਉਹਨਾਂ ਨੇ ਮੈਨੂੰ ਉਹ ਗੇੜੇ ਦਿੱਤੇ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅੱਛਾ। ਉੱਥੋਂ ਹੀ ਫਿਰ ਮੈਂ ਕਿਸੇ ਰਿਪਰੈਜ਼ੈਂਟੇਟਿਵ ਨੂੰ, ਜਿਹੜੇ ਦਵਾਈਆਂ ਦੇ ਹੁੰਦੇ ਆ ਨਾ, ਪੁੱਛਿਆ ਉਹਨਾਂ ਨੂੰ ਪੁੱਛਿਆ ਵੀ ਕਿਉਂ ਮੈਨੂੰ ਚੱਕਰ ਆਏ। ਉਹ ਕਹਿੰਦੇ ਜੀ ਪੈਸਟੀਸਾਈਡ ਉਹਨੇ ਰਾਤੀ ਸਪਰੇਅ ਕੀਤੀ ਸੀ, ਸਵੇਰੇ ਤੁਸੀਂ ਉਹ ਖਾ ਲਈ ਗੋਭੀ। ਅੱਛਾ ਅੱਛਾ। ਮੈਂ ਕਿਹਾ ਯਾਰ, ਇਹ ਤਾਂ ਬੜਾ ਮਾੜਾ ਕੰਮ ਹੈ। ਉਸ ਦਿਨ ਮੈਂ ਜਾਗਰੂਕ ਹੋਇਆ ਆਰਗੈਨਿਕ ਪ੍ਰੋਡਕਟਸ ਵਾਸਤੇ। ਅੱਛਾ। ਉਸ ਦਿਨ ਫਿਰ ਮੈਂ ਭਾਲ ਸ਼ੁਰੂ ਕੀਤੀ ਵੀ ਆਰਗੈਨਿਕ ਚੀਜ਼ਾਂ ਕੀ ਨੇ ਔਰ ਕਿਉਂ ਇਹ ਕੈਮੀਕਲਸ ਪਾਉਂਦੇ ਆ। ਉਹ ਦਿਨ ਗਿਆ ਜੀ, ਅੱਜ ਦਿਨ ਆਇਆ। ਅਸੀਂ ਜੋ ਕੁਝ ਘਰ ਵੀ ਖਾਂਦੇ ਆ, ਲਗਭਗ 80 ਤੋਂ 90% ਤਾਂ ਖਾਂਦੇ ਆ, ਕਿਉਂਕਿ ਹੁਣ ਪਿਆਜ਼ ਤਾਂ ਹਾਲੇ ਆਰਗੈਨਿਕ ਮਿਲਣੇ ਔਖੇ ਹੋ ਜਾਂਦੇ। ਕਈ ਚੀਜ਼ਾਂ ਔਖੀਆਂ ਹੋ ਜਾਂਦੀਆਂ, ਜਿਹੜੀਆਂ ਚੀਜ਼ ਪੋਸੀਬਲ ਉਹ ਗਮਲਿਆਂ 'ਚ ਲਾਈ ਹੈ। ਘਰ ਗਮਲਿਆਂ 'ਚ ਭਿੰਡੀਆਂ ਲੱਗੀਆਂ, ਬੈਂਗਣ ਲੱਗੇ ਆ, ਲੋਬੀਆ ਲੱਗਾ। ਅੱਛਾ। ਉਹਦੇ ਨਾਲ ਫਿਰ ਮੈਂ ਥੋੜ੍ਹਾ ਜਿਹਾ ਹੈਂਡੀ ਕੀਤਾ ਕੰਮ ਨੂੰ ਵੀ ਮੋਰਿੰਗਾ ਟੀ ਬਣਾਈ ਜਾਏ। ਇੱਕ ਮੋਰਿੰਗਾ ਟੀ ਬਣਾਈ ਅਸੀਂ ਮੋਰਿੰਗਾ ਦੇ ਪੱਤਿਆਂ ਤੋਂ। ਅੱਛਾ, ਲਓ ਇਹ ਦੇਖ ਲਓ ਜੀ। ਦੇ ਨਾਲ ਦਰਸ਼ਕੋ, ਆ ਮੋਰਿੰਗਾ ਟੀ ਆ, ਇਹ ਕਿਵੇਂ ਬਣਾਈ ਹੈ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤੁਸੀਂ। ਹਾਂਜੀ, ਜਿਹੜੇ ਪੱਤੇ ਹੁੰਦੇ ਨਾ ਜੀ ਇਸ ਦਰਖਤ ਦੇ, ਮੋਰਿੰਗਾ ਦੇ, ਇਹਨੂੰ ਸੁਹਾਂਜਣਾ ਵੀ ਕਹਿੰਦੇ ਆਪਾਂ। ਹਾਂਜੀ, ਇਹਦੇ ਪੱਤਿਆਂ ਨੂੰ ਅਸੀਂ ਸੁਕਾਉਂਦੇ ਆ, ਸੁਕਾ ਲੈ ਛਾਂ ਤੇ। ਔਰ ਇਹਦਾ ਬੇਸ ਮੱਖੀਆਂ ਮੁੱਖੀਆਂ ਬੈਠਣਗੀਆਂ, ਉਹ ਕੀ ਨਹੀਂ, ਇਹਦੇ 'ਚ ਕੋਈ ਨਹੀਂ ਬਹਿੰਦੀ ਆ, ਇਹਦੇ ਤੇ ਕੋਈ ਮੱਖੀ ਨਹੀਂ ਬਹਿੰਦੀ। ਅੱਛਾ। ਜੋ ਅਸੀਂ ਇਹਨੂੰ ਪੜ੍ਹਦੇ ਆ ਉਹਦੇ ਤਾਂ 300 ਬਿਮਾਰੀ ਦਾ ਇਲਾਜ ਇਹਦੇ 'ਚ। ਅੱਛਾ। ਮੈਂ ਇਲਾਜ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵਾਂ ਵੀ ਇਹ ਇਮਿਊਨ ਸਿਸਟਮ ਨੂੰ ਕਿੱਦਾਂ ਸਟਰੋਂਗ ਕਰਦੀ ਹੈ। ਸਮਝਿਆ। ਇਹ ਡੀਟੌਕਸ ਕਰਦੀ ਬਾਡੀ ਚੋਂ ਟੌਕਸਿਕ ਜਿੰਨੇ ਨੇ। ਹਾਂਜੀ। ਜਿਹੜੇ ਡੀਟੌਕਸ ਕਰਦੀ ਹੈ ਬਾਡੀ ਦੇ ਆਰਗਨਸ ਜਿਹੜੇ ਇੰਪਰੂਵ ਹੋ ਜਾਂਦੇ ਆ, ਪੁਸ਼ਅਪ ਹੁੰਦੇ ਆ। ਇਹ ਕੋਈ ਪਤਾ ਨਹੀਂ ਸਾਡੀ ਬਾਡੀ ਦੇ ਕਿਹੜੇ ਅੰਗ ਨੂੰ ਇਹਨੇ ਪੁਸ਼ਅਪ ਕਰਦਾ। ਉਹ ਮਤਲਬ ਸੁੱਕੇ ਪੱਤਿਆਂ ਨੇ ਫਿਰ ਸੈਚੇ ਵਿੱਚ ਤੁਸੀਂ ਸੈਚੇ ਬਣਾਇਆ। ਇਹਦੇ ਵਿੱਚ
ਫਲੇਵਰ ਪਾਈ ਜੀ, ਲੌਂਗ ਇਲਾਚੀ ਦਾਲਚੀਨੀ ਨਾਲ ਪਾਈ ਅੱਛਾ ਹੈ। ਫਲੇਵਰ ਪਾਈ, ਹਾਂ ਉਹਦੇ ਜਿਹੜੇ ਐਡੀਸ਼ਨਲ ਬੈਨੀਫਿਟਸ ਨੇ ਉਹ ਤਾਂ ਹੈਗੇ ਹੀ ਨੇ, ਹਾਂਜੀ। ਫਲੇਵਰ ਵੀ ਇੱਕ ਹੈਗੀ ਹੈ। ਹੂੰ। ਔਰ ਇਹ ਚਲੋ ਅਖੀਰ 'ਚ ਦੱਸਿਓ, ਮਰਿੰਗਾ ਚਾਹ ਵੀ ਪੀਂਦੇ ਕਿ ਨਹੀਂ ਹੁਣ ਤੁਸੀਂ? ਹਾਂ, ਮਰਿੰਗਾ ਚਾਹ ਇਹਨਾਂ ਕੋਲ ਆ ਕੇ ਪੀ ਲਈ ਦੀ ਆ। ਇਹ ਜਦੋਂ ਮੇਰੇ ਕੋਲ ਜਲੰਧਰ ਆਉਂਦੇ ਜ਼ਰੂਰ ਪੀਂਦੇ। ਤੇ ਮੈਂ ਇਹਨਾਂ ਕੋਲ ਸ਼ਰਮਾ ਜੀ ਕੋਲ ਆਇਆ ਸਾਂ ਪਿਛਲੇ ਸੰਡੇ, ਹਾਂ। ਤੇ ਇਹਨਾਂ ਨੂੰ ਮੈਂ ਦਿਖਾਇਆ, ਇਹਨਾਂ ਦਾ ਮੈਸੇਜ ਆਇਆ ਹਾਂ। ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ, ਮੇਰੇ ਜਿਹੜੇ ਨਾਲ ਐਸੋਸੀਏਟਸ ਨੇ, ਹਾਂ। ਤੇ ਤੁਸੀਂ ਡੱਬੇ ਲੈ ਕੇ ਆਓ। ਮੈਂ ਇਹਨਾਂ ਵਾਸਤੇ ਅੱਛਾ, ਇਹ ਡੱਬੇ ਲੈ ਕੇ ਆਇਆ ਗਿਫਟ ਲੈ ਕੇ ਆਏ ਹੋ? ਹਾਂਜੀ ਹਾਂਜੀ। ਹੋਰ ਵੀ ਮੈਂ ਥੋੜੇ ਕੰਮ ਕਰਦਾ ਇਦਾਂ ਦੇ ਜੀ। ਹਾਂਜੀ ਹਾਂਜੀ। ਇਹਨਾਂ ਦੇ ਵਿੱਚੋਂ ਮੈਂ ਜਿੱਦਾਂ ਹੁਣ ਦੱਸਿਓ ਗਲੋਏ ਆ, ਗਲੋਏ ਦੀ ਐਕਸਟ੍ਰੈਕਸ਼ਨ ਕੀਤੀ ਮੈਂ, ਗਲੋ ਦੇ ਬਾਰੇ ਗਲੋਏ ਦੀ ਐਕਸਟ੍ਰੈਕਸ਼ਨ ਕੀਤੀ ਹੈ। ਹਾਂ। ਪਰ ਸੋਲਰ ਸਿਸਟਮ ਨਾਲ ਕਰਦਾ, ਜਿਹਦੇ D3 ਐਡ ਹੋ ਜਾਂਦੀ ਹੈ ਵਿੱਚ, ਉਹ ਵਿਟਾਮਿਨ D3 ਹੈ। ਹਾਂਜੀ, ਜਿਹੜਾ ਇਹ ਧੁੱਪ ਤੋਂ ਕਿਵੇਂ ਮਿਲਦਾ। ਇਹਦੇ ਵਿੱਚੋਂ ਕਿਵੇਂ ਜੂਸ ਕੱਢਦੇ ਹੋ ਗਲੋ ਚੋਂ? ਗਲੋ ਦਾ ਜੂਸ ਨਹੀਂ ਜੀ, ਐਕਸਟ੍ਰੈਕਟ ਹੈ। ਜੂਸ ਹੋਰ ਚੀਜ਼ ਹੈ। ਇਹ ਕਿਵੇਂ ਕਰਦੇ ਹੋ? ਇਹ ਹੁਣ ਸੋਲਰ ਸਿਸਟਮ ਨਾਲੇ ਕੋਈ ਇੰਸਟਰੂਮੈਂਟ ਹੋਣ ਤੁਹਾਨੂੰ ਦਿਖਾਵਾਂ, ਹੁਣ ਮੈਂ ਇੱਥੇ ਖੜੇ ਨੇ ਕੀ ਦੱਸਾਂਗਾ। ਅੱਛਾ, ਇਹ ਤਾਂ ਫਿਰ ਇਹਦੇ ਵਿੱਚ ਕੋਈ ਪ੍ਰੀਜ਼ਰਵੇਟਿਵ ਤਾਂ ਨਹੀਂ ਪਾਇਆ? ਨੋ, ਨਾਟ ਐਟ ਆਲ। ਅੱਛਾ, 100% ਗਲੋਏ ਐਕਸਟ੍ਰੈਕਟ ਹੈ। ਬਹੁਤ ਵਧੀਆ। ਇਹ ਅਰਕ ਹੈ ਜਿਹਨੂੰ ਅਰਕ ਕਹਿੰਦੇ ਆ। ਇਹ ਮੈਂ ਗਲੋਏ ਦਾ ਕੱਢਦਾ, ਸਟੀਵੀਆ ਦਾ ਕੱਢਦਾ, ਹੂੰ। ਇਹ ਆਪਣਾ ਕਿਹੜਾ ਦੂਜਾ ਗਰਾਸ ਹੈ ਜਿਹੜਾ ਵੀਟ ਵੀਟ ਗਰਾਸ ਦਾ ਵੀ ਕੱਢਦਾ। ਮੈਂ ਘਰ ਵੀਟ ਗਰਾਸ ਵੀ ਲਾਣਾ। ਤੁਸੀਂ ਤਾਂ ਬੜੇ ਕੰਮ ਦੇ ਬੰਦੇ ਹੋ ਫਿਰ। ਹੈ ਕੰਮ ਦੇ ਤਾਂ ਪਰਮਾਤਮਾ ਨੇ ਜੋ ਡਿਊਟੀ ਲਾਈ ਹੈ ਉਹ ਕੰਮ ਹੈ, ਸਾਡੇ ਅਸੀਂ ਕੰਮ ਦੇ ਨਹੀਂ, ਪਰਮਾਤਮਾ ਨੇ ਡਿਊਟੀ ਲਾਈ ਹੈ। ਬਹੁਤ ਵਧੀਆ। ਚਲੋ ਅਖੀਰ ਜੇ ਸ਼ਰਮਾ ਸਾਹਿਬ, ਇਹ ਤੁਹਾਡੇ ਸਾਥੀ ਕੁਦਰਤੀ ਆ ਗਏ ਅਸੀਂ ਤੁਹਾਡੀ ਪਾਰਕ ਵਿੱਚ ਇੰਟਰਵਿਊ ਕਰਦੇ ਸੀ। ਇਹ ਮੈਡੀਸਨਲ ਪਲਾਂਟ ਜਾਂ ਇਹ ਗਲੋ ਹੋਰ ਇਹਨਾਂ ਚੀਜ਼ਾਂ ਬਾਰੇ ਸਾਡੇ ਦਰਸ਼ਕਾਂ ਨੂੰ ਕਹਿ ਦਿਓ ਵੀ ਇੱਕ ਤਾਂ ਆਪ ਉਗਾਉਣ, ਇੱਕ ਟੇਸਟ ਕਰਕੇ ਦੇਖਣ ਜ਼ਰੂਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਆਰਗੈਨਿਕ ਹੈਗੀਆਂ, ਹਾਂਜੀ, ਜੋ ਵੀਰ ਜੀ ਮੇਰੇ ਤਿਆਰ ਕਰ ਰਹੇ ਹੈ, ਜਾਂ ਅਸੀਂ ਉਗਾਈਆਂ ਦੀਆਂ ਹੈਗੀਆਂ ਇਸੇ ਸ਼ੇਪ ਦੇ ਵਿੱਚ, ਤੇ ਸਾਨੂੰ ਸਾਰੇ ਸਮਾਜ ਨੂੰ ਚਾਹੀਦਾ ਕਿ ਅਸੀਂ ਆਰਗੈਨਿਕ ਵੱਲ ਆਈਏ ਔਰ ਇਹਨਾਂ ਚੀਜ਼ਾਂ ਦੀ ਹੀ ਵਰਤੋਂ ਕਰੀਏ। ਕੈਮੀਕਲ ਚੀਜ਼ਾਂ ਨੂੰ ਨਾ ਵਰਤ ਕੇ। ਮੈਂ ਇਹਦੇ ਵਿੱਚ ਕਾਫੀ ਪਲਾਂਟਸ ਉਗਾਏ ਹੈ, ਔਰ ਜਿਹੜੇ ਬੰਦੇ ਜਿਨ੍ਹਾਂ ਨੂੰ ਕਿਤੇ ਪਲਾਂਟ ਨਹੀਂ ਲੱਭਦੇ, ਜਿੱਦਾਂ ਇਨਸੂਲਿਨ ਦਾ ਪਲਾਂਟ ਹੈ, ਛੋਟੀ ਇਲਾਇਚੀ ਦਾ ਪਲਾਂਟ ਹੈ, ਮਧੂਨਾਸ਼ਨੀ ਹੈ, ਜੋ ਸਮਾਜ ਦੇ ਕੰਮ ਦੀਆਂ ਚੀਜ਼ਾਂ ਹੈ, ਇਹਨਾਂ ਦੇ ਹਬਸ ਬਣਾਏ ਹੈ, ਔਰ ਲੋਕੀ ਆ ਕੇ ਮੇਰੇ ਕੋਲੋਂ ਫਰੀ ਦੇ ਵਿੱਚ ਸ਼ੇਅਰ ਕਰਕੇ ਲੈ ਕੇ ਜਾਂਦੇ। ਬਹੁਤ ਮਿਹਰਬਾਨੀ ਸ਼ਰਮਾ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਮੈਂ ਦੱਸ ਦਿਆਂ ਇਹਦੇ ਚ ਐਡੀਸ਼ਨਲੀ ਹਾਂਜੀ ਕਮਰਸ਼ੀਅਲ ਕੰਮ ਵੀ ਕੀਤਾ ਹੈ। ਮੈਂ ਇਸ ਵਾਰੀ 19.5 ਕੁਇੰਟਲ ਕਣਕ ਉਗਾਈ ਆਰਗੈਨਿਕ, ਸ਼ਰਬਤੀ ਕਣਕ ਉਗਾਈ ਹੈ, ਔਰ ਉਹਦਾ ਆਟਾ ਬਣਾ ਕੇ ਮੈਂ ਲੋਕਾਂ ਨੂੰ ਦੇ ਰਿਹਾ। ਬਹੁਤ ਵਧੀਆ। ਉਹ ਮੈਂ ਤਾਂ 10 ਕੁਇੰਟਲ ਤੋਂ ਵੱਧ ਆਟਾ ਦੇ ਚੁੱਕਾ। ਤੁਸੀਂ ਚਾਹੇ 1000 ਕੁਇੰਟਲ, ਉਹ ਤਾਂ ਫਟਾਫਟ ਵਿਕ ਜਾਏਗਾ। ਬਹੁਤ ਲੋਕਾਂ ਦੀ ਨਹੀਂ, ਉਹਦੇ ਵਿੱਚ ਹੈ ਜੀ, ਜਿਹਨਾਂ ਨੂੰ ਨਕਲੀ ਆਟੇ ਖਾਣ ਦੀ ਆਦਤ ਪਈ, ਉਹਨਾਂ ਨੂੰ ਉਹ ਪਚਦਾ ਨਹੀਂ। ਇਸ ਕਰਕੇ ਉਹ ਥੋੜਾ ਜਿਹਾ ਡਿਫਿਕਲਟੀ ਹੈ। ਉਹਨਾਂ ਦਾ ਜਦੋਂ ਤੱਕ ਉਹਨਾਂ ਦਾ ਇਮਿਊਨ ਸਿਸਟਮ ਉਹਨੂੰ ਨਹੀਂ ਤੁਰਨਾ ਸ਼ੁਰੂ ਹੋਣਾ, ਓਨੀ ਦੇਰ ਉਹਨਾਂ ਨੂੰ ਕੀ ਲੱਗਦਾ, ਕਾਲਾ ਆਟਾ। ਲੋਕੀ ਮੈਦਾ ਖਾ ਕੇ ਖੁਸ਼ ਨੇ, ਉਹ ਚੋਕਰ ਵਾਲਾ ਆਟਾ ਨਹੀਂ ਖਾ ਕੇ ਖੁਸ਼। ਜਿਹੜਾ ਸ਼ਰਾਬ ਪੀਂਦਾ ਉਹ ਅੰਮ੍ਰਿਤ ਉਹਨੂੰ ਹੌਲੀ ਹੌਲੀ ਹਜਮ ਹੁੰਦਾ। ਤੁਸੀਂ ਸਿੱਧਾ ਸ਼ਰਾਬ ਤੋਂ ਅੰਮ੍ਰਿਤ ਵੱਲ ਲੈ ਆਂਦਾ ਨਾ। ਕਮਰਸ਼ਲੀ ਜੀ ਮੈਂ ਹੁਣ ਸਾਰੀਆਂ ਆਰਗੈਨਿਕ ਚੀਜ਼ਾਂ ਹੀ ਉਗਾਣੀਆਂ। ਬਹੁਤ ਅੱਛੀ। ਔਰ ਕਮਰਸ਼ਲੀ ਦਾਲਾਂ ਵੀ ਉਗਾਣੀਆਂ। ਮੈਂ ਹੁਣ ਲੋਬੀਆ ਲਾਇਆ ਹੈ ਆਪਣੇ ਖੇਤਾਂ 'ਚ। ਉਹ ਉੱਥੇ ਮੈਂ ਜਿੰਨੇ ਮਿਲਟਸ ਨੇ, ਮਿਲਟਸ ਲਾਏ ਨੇ। ਬਾਜਰਾ, ਹਾਂਜੀ, ਬਾਜਰਾ ਲਾਇਆ, ਰਾਗੀ ਲਾਈ ਹੈ, ਕੋਡੋ ਲਾਇਆ। ਬਹੁਤ ਵਧੀਆ, ਬਹੁਤ ਵਧੀਆ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਮਿਲਟਸ, ਰਾਗਣੀ ਦੀ ਕੈਲਸ਼ੀਅਮ ਬਹੁਤ ਜ਼ਿਆਦਾ ਹੈ। ਹਾਂਜੀ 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 ਹਾਂਜੀ। ਚਲੋ ਸ਼ਰਮਾ ਸਾਹਿਬ, ਬਹੁਤ ਅੱਛਾ ਲੱਗਾ ਤੁਹਾਡਾ। ਇੱਕ ਅਲੱਗ ਇੰਟਰਵਿਊ ਕਰਾਂਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਥੈਂਕ ਯੂ ਵੈਰੀ ਮਚ। ਮੈਂ ਸ਼ਰਮਾ ਨਹੀਂ, ਸਹਿਗਲ। ਉਹ ਸਹਿਗਲ, ਸੌਰੀ, ਸਹਿਗਲ ਸਾਹਿਬ, ਥੈਂਕ ਯੂ, ਥੈਂਕ ਯੂ। ਕੋਈ ਗੱਲ ਹੈ ਜੀ। ਹਾਂ, ਇਕੱਠੇ ਹੋ ਜਾਓ, ਸਹਿਗਲ ਤੇ ਸ਼ਰਮਾ ਇਕੱਠੇ ਹੋ ਜਾਓ। ਹਾਂ, ਤਿੰਨੋਂ ਇਕੱਠੇ ਹੋ ਜਾਓ। ਇੱਕ ਇਲਾਇਚੀ ਦਾ ਫੁੱਲ ਤੁਹਾਨੂੰ ਦਿਖਾਣਾ ਚਾਹਾਂਗਾ। ਲੋਕਾਂ ਨੇ ਇਲਾਇਚੀਆਂ ਤੇ ਬਾਜ਼ਾਰੋਂ ਖਰੀਦੀਆਂ, ਹਾਂਜੀ, ਪਰ ਛੋਟੀ ਇਲਾਇਚੀ ਦਾ ਬੂਟਾ ਤੇ ਉਹ ਆ ਜਾਓ, ਆ ਜਾਓ, ਆ ਜਾਓ। ਹਾਂਜੀ ਹਾਂਜੀ, ਦਿਖਾ ਦਿਓ, ਦਿਖਾ ਦਿਓ। ਦੇਖੋ ਸਰ ਜੀ, ਆ ਜਾਓ। ਵਾਹ ਜੀ ਵਾਹ। ਕਾਰ ਸਾਹਿਬ ਆ ਜਾਓ, ਸਹਿਗਲ ਸਾਹਿਬ। ਹਾਂਜੀ, ਆ ਮੇਰੇ ਇਸ ਹੱਬ ਦੇ ਵਿੱਚ ਇਲਾਇਚੀ ਦੇ ਬੂਟੇ ਨੂੰ। ਅੱਛਾ ਅੱਛਾ ਅੱਛਾ। ਹਾਂ, ਇਲਾਇਚੀਆਂ ਤੇ ਇੱਥੇ ਨਹੀਂ ਲੱਗਦੀਆਂ, ਇਹ ਏਰੀਆ ਨਹੀਂ ਹੈ, ਮਗਰ ਫੁੱਲ ਜ਼ਰੂਰ ਆਇਆ। ਦੇਖੋ ਤੇ ਇਹ ਇਲਾਇਚੀ ਦਾ ਫੁੱਲ ਹੈ, ਛੋਟੀ ਇਲਾਇਚੀ ਦਾ ਫੁੱਲ ਹੈ। ਇਹਦੇ ਤੋਂ ਫਿਰ ਇਲਾਇਚੀ ਬਣਨੀ ਹੁੰਦੀ। ਜੀ ਜੀ ਜੀ। ਇਹਦਾ ਟੇਸਟ ਦੇਖ ਲਈਏ ਕਿਦਾਂ ਦਾ ਹੁੰਦਾ ਹੈਗਾ। ਦੇਖ ਸਕਦੇ ਹਾਂ ਸਰ ਜੀ, ਇਹਦੇ ਚ ਖੁਸ਼ਬੂ, ਈਵਨ ਪੱਤੇ ਦੇ ਵਿੱਚੋਂ ਵੀ ਸਰ ਖੁਸ਼ਬੂ। ਇਲਾਇਚੀ ਲੱਗਦੀ ਹੈਗੀ ਆ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਚਲੋ ਸ਼ਰਮਾ ਸਾਹਿਬ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਥੈਂਕ ਯੂ ਵੈਰੀ ਮਚ। ਥੈਂਕ ਯੂ, ਥੈਂਕ ਯੂ। ਵੈਲਕਮ।